हाँ जी, सारे वीरां नूं प्यार भरे सत श्री अकाल। मैं तुहाडा अपना सुखी शेरगिल, पिंड हरीगढ़, जिला बरनाला, ते मेरे नाल आ साडा बाई कैमरामैन ईसर सिंह हरीगढ़। ते जिवें तुहानूं पता ही है, असी हरेक जो अलग प्रकार की खेती करते हैं साडे किसान वीर, जां कोई खेती नाल रिलेटड धंधे करते हैं, उन्हां कोले जाके मिलदे आ ते उन्हां दी वीडियो बना के उन्हां तों कम धंधे जानकारी उह तुहाडे नाल शेयर करदे आ। सो अज असीं पहुंचे आ गे पिंड अतला कलां, जिला मानसा दे विच, बाई संसार चंद जी कोल, जो बर्मी कंपोस्ट की खेती करते हैं। सो अज तुहानू बाई जी नाल मिलाउण लई लैके आए हांगे। तो इधर बाई जी का देखो सारा जो बर्मी कंपोस्ट के ये तैयार किए गए ने। बाई सत श्रीकाल जी। सत श्रीकाल। तो बाई जी, सब तो पहला तो तुहाडा बहुत बहुत धन्यवाद जो तुसी साडे एक निक्के जे स्नेहे ते सानू टाइम दिता इतने आने। सो सानू पहले तो ये बारे दसो भी सानू यह बर्मी कंपोस्ट आ जो तुसी गंडोवा खाद तैयार कर रहे हो, भी सानू कितना टाइम हो गया काम करदे नू? सानू भाई 22 साल हो गए। 22 साल तो काम कर रहे हो? हाँ जी। ठीक है, मन के चलो भी जी आप देखिए भी हूँ थोड़ी उम्र कि है गी? हूँ मेरी उम्र जी 45 साल की। 45, मन के चलो तुम जो 24-25 साल के थी। हाँ जी। उदो ही काम के पै गए? उदो तो काम पै गए। ठीक है, भी किमें इंट्रस्ट बनया जी थोड़ा ये काम के? एक तो ये साइड बिजनेस है जी, जो किसी काम नाल होर भी कर सकते आप। ठीक है जी। बाकी ये खेती और जैविक खेती नाल रिलेटेड है। ठीक है। ऑर्गेनिक। ठीक है। तो ये आप जिम्मे दस 20 साल तो कम करते हो गए जी, तो भी ये सिर्फ गंडोए भी बेच रहे हो या खाद बेच रहे हो? भी सू थोड़ा जहा गंडोआ भी सेल करते, आप खाद भी करते जी। अच्छा, गंडोआ भी सेल करते हो तो खाद भी सेल करते? खाद भी सेल करते। ठीक है, सानू थोड़ा जहाँ बिच उतर के दिखाओगे जी भी किमें किमें भी गंडोआ किस तरीके काम करता है, तो जो एक लॉट आप कह सकते हैं भी खाद है जी, भी किन्ने समय के तैयार हो जाती है खाद जी? 45 दिन ठंडा करके पाँगा बंदा पाँगा, मतलब केचुआ। अच्छा जी, आ गंडोआ लिया करा फटा लवे फट लो जा। ठीक है जी, ये गंडोए गोहा गोहा खा के फिर खाद तैयार कर दे? ये 45 दिन आप मतलब 45 दिन ठंडा करके गोबर पाने जी। अच्छा जी। 100 क्वार्टर पाने आप। ठीक है। 50 क्वार्टर लिखा है। पट के जो बना पराली दोबारा बना दूगा। ठीक है जी। जिवे आप कह सकते हैं भी तुसी जिहड़ा ये बर्मी कंपोस्ट का कम आ, गंडोए पालन वाला कम है, भी एक सहायक किते तौर ते कर रहे हो? हां सर। ते ई तो बिना नाल तुसी होर की काम करदे हो जी? मेरे नाल हो कपड़े दा जी। इस नाल कपड़े दा काम करदे हो? सो आपा देख सकते हांगे, ते देखो बाई किन्नी मेहनत कर रहा है ना। ते उदों वड्डी गल जिवें आपा कहंदे आ भी जिहड़ी सेठ कौम आ, बाणियां दी कौम आ, लाले ने आपा कहंदे आ भी इह कल्ला भी कुर्सियां ते बैठना जाणदे आ, है ना, भी जदां जां दुकानां दे विच बैठ के काम करदे ने। ਤੁਸੀਂ ਦੇਖੋ ਬਾਈ ਆਪਣੇ ਕਿਸਾਨਾਂ ਨੂੰ ਮਾਤ ਪਾ ਰਿਹਾ, ਜਿਵੇਂ ਆਪਾਂ ਕਹਿੰਦੇ ਵੀ ਜੱਟ ਵੱਧ ਮਿਹਨਤੀ ਹੁੰਦੇ ਹੈਗੇ, ਬਾਈ ਆਪਾਂ ਨੂੰ ਮਾਤ ਪਾ ਰਿਹਾ, ਨਾਲ ਦੋ ਦੋ ਕੰਮ ਕਰ ਰਿਹਾ। ਦੇਖੋ ਆਪ ਮਿੱਟੀ ਨਾਲ ਮਿੱਟੀ ਹੋ ਕੇ 20 ਸਾਲਾਂ ਤੋਂ ਕੰਮ ਕਰ ਰਿਹਾ ਗੋਹੇ ਦੇ ਵਿੱਚ। ਜੇ ਆਪਾਂ ਦੇਸੀ ਸ਼ਬਦਾਂ 'ਚ ਕਹੀਏ ਤਾਂ ਜਿਵੇਂ ਆਪਣੇ ਆਮ ਬੰਦੇ ਕਹਿੰਦੇ ਵੀ ਯਾਰ ਗੋਹੇ 'ਚ ਮੱਥਾ ਮਾਰੀ ਜਾਂਦਾ, ਵੀ ਬਾਈ ਦੀ ਮਿਹਨਤ ਨੂੰ ਸਾਡਾ ਸਲੂਟ ਹੈ, ਬਹੁਤ ਬਹੁਤ ਧੰਨਵਾਦ ਬਾਈ ਦਾ ਜਿਹੜਾ ਕੰਮ ਕਰ ਰਿਹਾ ਅਤੇ ਸਾਡੇ ਵੀਰਾਂ ਨੂੰ ਅੱਗੇ ਖੇਤੀਬਾੜੀ ਕਰਨ ਲਈ ਉਹ ਕਰ ਰਿਹਾ। ਅਤੇ ਹੁਣ ਨਾਲ ਹੀ ਤੁਹਾਨੂੰ ਇੱਧਰ ਦਿਖਾਉਂਦੇ ਹਾਂ ਬਾਈ ਨੇ ਵਾਤਾਵਰਨ ਨੂੰ ਸੰਭਾਲਣ ਦੇ ਲਈ ਵੀ ਅਤੇ ਅਲੱਗ ਅਲੱਗ ਪ੍ਰਕਾਰ ਦੇ ਜਿਹੜੇ ਫਲਦਾਰ ਰੁੱਖ ਨੇ ਉਹ ਲਗਾਏ ਹੋਏ ਨੇਗੇ, ਜਿਵੇਂ ਇੱਧਰ ਦੇਖ ਸਕਦੇ ਆਪਾਂ ਅੰਬਾਂ ਦੇ ਦਰਖਤ ਹੋ ਗਏ। ਬਾਈ ਆਹ ਕਾਹਦਾ ਹੈ?
अवकाड़ो, अवकाड़ो का बूटा है जी जिहड़ा अजकल बहुत जिहदे फल बहुत मशहूर होए पैणे गे। अवकाड़ो का बूटा जिहनूं मक्खण फल भी कह सकते हैं आपां। ते भाई ने इस तरह अलग अलग तरीके दे मौसमी संतरा अमरूद ठीक है। ये भाई लाने का विचार थोड़े मन च किवें आया, क्यों जिवें जगह तो थोड़े कोल पहलां तो ही पई सी ये जगह? इस तरह सी पहले रेता सीगा ठीक है, रेते कारण कुछ हुंदा नहीं जिहदे विच आपां सफेदा वगैरह हाँ जी आपां देख सकते जमा खस्सी रेता है जिहदे विच आपां कहिंदे वी कुछ नहीं हुंदा है। सफेदा वगैरह लाउंदे सी ਉਹ ਇੰਨੀ ਗਰੋਥ ਨਹੀਂ ਕਰਦਾ ਸੀ। ਠੀਕ ਹੈ, ਹੁਣ ਫਿਰ ਇਹਦੇ ਵਿੱਚ ਤੁਸੀਂ ਅਲੱਗ ਤਰੀਕੇ ਦਾ ਕੀ ਪਾਇਆ ਜੀ? ਵੀ ਇਹਦੇ ਵਿੱਚ 3 ਫੁੱਟ ਮਿੱਟੀ ਪੱਟ ਕੇ, ਡੂੰਘਾ ਪੱਟ ਕੇ 3 ਫੁੱਟ ਮਿੱਟੀ ਪਾਈ ਇਹਦੇ ਵਿੱਚ ਪੱਟਣ ਨੂੰ ਬਾਹਰੋਂ ਲਿਆ। ਚੌੜਾ ਕਿੰਨਾ ਪੱਟਿਆ ਤੇ ਡੂੰਘਾ ਕਿੰਨਾ ਪੱਟਿਆ? 3 ਫੁੱਟ ਡੂੰਘਾ ਜੀ, 3 ਫੁੱਟ ਚੌੜਾ। 3 ਫੁੱਟ ਡੂੰਘਾ ਤੇ 3 ਫੁੱਟ ਚੌੜਾ ਠੀਕ ਹੈ, ਬਹੁਤ ਵਧੀਆ ਗੱਲ ਹੈ ਜੀ। ਅਤੇ ਹੋਰ ਵੀ ਇੱਕ ਤੁਸੀਂ ਸਾਨੂੰ ਥੋੜ੍ਹਾ ਜਿਹਾ ਉਹ ਦੱਸੋ ਜੀ। ਹੁਣ ਆਪਾਂ ਬਾਈ ਤੋਂ ਪੁੱਛਦੇ ਹਾਂ ਵੀ ਜਿਹੜਾ ਜਦੋਂ ਖਾਦ ਤਿਆਰ ਹੋ ਜਾਂਦੀ ਹੈਗੀ ਉਦੋਂ ਫਿਰ ਇਹਨੂੰ ਜਦੋਂ ਝਾੜਦੇ ਆ ਗਏ ਤਾਂ ਉਹਦੇ ਵਿੱਚ ਵੀ ਗੰਡੋਆ ਕਿਸ ਤਰੀਕੇ ਨਾਲ ਰਹਿੰਦਾ ਬਾਈ ਜੀ, ਇਹ ਦਿਖਾਓ ਮਾੜਾ ਜਿਹਾ। ਆਹ ਗੰਡੋਆ ਸਾਰਾ ਨੀਚੇ ਰਹਿ ਜਾਂਦਾ, ਆਹ ਦੇਖੋ ਉੱਪਰੋਂ ਆਪਾਂ ਖਾਦ ਦੇ ਤਾਰੀ ਜਾਂਦੇ ਹਾਂ। ਹਾਂਜੀ, ਜਿਹੜਾ ਕੋਈ ਥੋੜ੍ਹਾ ਘੱਟ ਹੁੰਦਾ ਉਹ ਚੜਾਈ ਜਾ ਜਾਂਦਾ, ਆਹ ਦੇਖੋ ਸਾਰਾ ਗੰਡੋਆ ਹੀ ਹੈ। ਅੱਛਾ, ਗੰਡੋਆ ਸਾਰਾ ਨੀਚੇ ਚਲੇ ਜਾਂਦਾ? ਨੀਚੇ ਚਲੇ ਜਾਂਦਾ। ਇਹ ਜਿਹੜੇ ਛੋਟੇ ਛੋਟੇ ਨੇ ਵੀ ਇਹ ਨਵਾਂ ਬਣਦੇ ਹੈਗਾ? ਇਹ ਬੱਚੇਗਾ ਨਵਾਂ, ਇਹਦੇ ਵਿੱਚ ਅੰਡਾ ਵੀ ਹੋਊਗਾ। ਠੀਕ ਹੈ ਜੀ, ਅੰਡੇ ਦੀ ਹੈਗੀ ਜੀ ਪਛਾਣ ਤੁਹਾਨੂੰ? ਹਾਂ ਹਾਂ, ਅੰਡਾ ਹੋਊਗਾ ਮੈਨੂੰ ਇਹ ਤਰ੍ਹਾਂ ਪੂਰੀ। ਠੀਕ ਹੈ ਜੀ, ਦੇਖੋ ਕਿਵੇਂ ਸ਼ੁਰਲ ਸ਼ੁਰਲ ਕਰਦੇ ਫਿਰਦੇ ਨੇ, ਹੈ ਨਾ। ਇਹੀ ਗੰਡੋਏ ਪਹਿਲਾਂ ਆਪਣੀ ਮਿੱਟੀ ਦੇ ਵਿੱਚ ਹੁੰਦੇ ਸੀਗੇ, ਪਰ ਆਪਾਂ ਕੈਮੀਕਲ ਪਾ ਕੇ ਉਹਨੂੰ ਖਰਾਬ ਕਰਤਾ। ਹੁਣ ਬਾਈ ਇਹਨੂੰ ਝਾੜਦੇ ਕਿਹੜੀ ਮਸ਼ੀਨ ਨਾਲ? ਇਸ ਤਰ੍ਹਾਂ ਉਹ ਗੱਲ ਕਰ ਭੁਰਜ ਗਿਆ ਵਿੱਚ, ਹੈ ਨਾ, ਸੈੱਲ ਟਾਈਪ ਹੈ। ਅੱਜ ਕੱਲ੍ਹ ਬਹੁਤ ਬਚ ਦਿੰਦਾ ਹੈ ਆਹ ਸੀ। ਇਹ ਅੰਡਾ, ਇਹ ਅੰਡਾ ਇਹਦਾ। ਹਾਂ ਠੀਕ ਹੈ, ਠੀਕ ਹੈ, ਕਰ ਦਿਓ। ਸੋ ਜੀ ਹੁਣ ਤੁਹਾਨੂੰ ਦਿਖਾਉਣੇ ਆ ਜਿਹੜੀ ਆਪਾਂ ਕਹਿੰਦੇ ਵੀ ਗੰਡੋਆ ਖਾਦ ਬਣ ਤਾਂ ਗਈ, ਫਿਰ ਉਹਨੂੰ ਖੇਤ ਦੇ ਵਿੱਚ ਪਾਉਣ ਲਈ ਕਿਵੇਂ ਤਿਆਰ ਹੁੰਦੀ ਹੈ ਜੀ? ਸੋ ਆਹ ਮਸ਼ੀਨ ਆ ਜੀ, ਆਪਾਂ ਆਪਣੇ ਹੜੰਬੇ ਵਾਲੀ ਮਸ਼ੀਨ ਆ, ਜਿਹੜੇ ਆਪਣੇ ਪੁਰਾਣੇ ਸਮਿਆਂ ਦੇ ਵਿੱਚ ਹੜੰਬੇ ਚੱਲਦੇ ਹੁੰਦੇ ਸੀਗੇ ਆਪਣੀਆਂ ਕਣਕਾਂ ਵਗੈਰਾ ਕੱਢਣ ਦੇ ਲਈ ਜਾਂ ਕੁਛ ਹੋਰ ਬੀ ਵਗੈਰਾ ਸੰਟਣ ਦੇ ਲਈ। ਸੋ ਇਹਦੇ ਵਿੱਚ ਦੀ ਇਹ ਛਾਂਟੀ ਹੋ ਕੇ ਉੱਪਰ ਮੋਟੀ ਜਾਲੀ ਲੱਗੀ ਵੀ ਆ ਅਤੇ ਨੀਚੇ ਇਹਦੇ ਬਰੀਕ ਜਾਲੀ ਹੈ ਜੀ, ਜਿਹਦੇ ਵਿੱਚ ਦੀ ਸਾਰੀ ਇਹ ਬਰੀਕ ਬਰੀਕ ਸਾਣ ਕੇ ਬਾਹਰੇ ਨਿਕਲ ਆਉਂਦੀ ਹੈ। ਸੋ ਅਸੀਂ ਆਪਦੇ 5 ਆਪ ਪੈਦਾਵਾਰ ਚੈਨਲ ਵੱਲੋਂ ਬਾਈ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂਗੇ, ਮਿਹਰਬਾਨੀ। ਸੋ ਬਾਈ ਇੱਕ ਗੱਲ ਜਿਹੜੀ ਸਭ ਤੋਂ ਜ਼ਰੂਰੀ ਹੈ ਵੀ ਕਈ ਵਾਰ ਸਾਡੇ ਦਰਸ਼ਕ ਵੀਰਾਂ ਦੇ ਮਨ 'ਚ ਇਹ ਖਿਆਲ ਆਉਂਦਾ ਹੁੰਦਾ ਵੀ ਹਾਂ ਬਾਈ ਹੋਰਿਆਂ ਨੇ ਗੰਡੋਆ ਖਾਦ ਦਿਖਾ ਤਾਂ ਦਿੱਤੀ ਵੀ ਇਹ ਆਪਾਂ ਨੂੰ ਮਿਲਣੀ ਕੀ ਰੇਟ ਹੈ? ਸੋ ਵੀਰੋ ਜੇ ਤਾਂ ਤੁਸੀਂ ਇਹ ਖੁੱਲ੍ਹੀ ਲੈਣੀ ਆ, ਮੰਨ ਕੇ ਚੱਲੋ ਕੋਈ 40-50 ਕਿਲੋ ਦਾ ਗੱਟਾ ਭਰਾ ਕੇ ਲੈ ਕੇ ਜਾਣਾ ਜਾਂ ਖੁੱਲ੍ਹੀ ਲੂਜ ਲੈ ਕੇ ਜਾਣੀ ਆ, ਚਾਹੇ ਲੂਜ 1 ਕਿਲੋ ਵੀ ਲੈ ਜਾਓ 2 ਕਿਲੋ ਵੀ ਲੈ ਜਾਓ, ਤਾਂ ਤੁਹਾਨੂੰ ਬਾਈ ਕੋਲੋਂ 10 ਰੁਪਏ ਕਿਲੋ ਇਹ ਲੂਜ ਮਿਲਦੀਆਂ, ਖੁੱਲ੍ਹੀ ਮਿਲਦੀਆਂ ਜੇ ਤੁਸੀਂ ਖੁੱਲ੍ਹੀ ਲੈ ਕੇ ਜਾਓਗੇ। ਪਰ ਹਾਂ ਜੇ ਕਈ ਵਾਰ ਸਾਡੇ ਵੀਰਾਂ ਦਾ ਅੱਗੇ ਹੁੰਦਾ ਵੀ ਹਾਂ ਯਾਰ ਅਸੀਂ ਕਿਸੇ ਨੇ ਵੇਚਣੀ ਆ, ਕੁਛ ਹੋਰ ਕਰਨੀ ਆ ਜਾਂ ਕਿਸੇ ਨੇ ਤਾਂ ਪੈਕਿੰਗ 'ਚ ਲੈ ਕੇ ਜਾਣੀ ਆ, ਤਾਂ ਉਹਦਾ ਉਸ ਹਿਸਾਬ 'ਤੇ ਜਿਹੜਾ ਕੋਈ ਮਾੜਾ ਮੋਟਾ ਖਰਚਾ ਪਊਗਾ ਅਤੇ ਉਹ ਮਾੜਾ ਮੋਟਾ ਜਿੰਨਾ ਵੀ ਹੋਇਆ ਉੱਤੇ ਲੱਗ ਜੂਗਾ। ਸੋ ਬਾਈ ਜੀ ਹੁਣ ਤੁਹਾਨੂੰ ਆਪਣਾ ਨੰਬਰ ਦੱਸਣਗੇ, ਇਹਨਾਂ ਦਾ ਪਿੰਡ ਅਤਲਾ ਕਲਾਂ ਗਾ, ਜ਼ਿਲ੍ਹਾ ਮਾਨਸਾ ਅਤੇ ਸੰਸਾਰ ਚੰਦ ਬਾਈ ਜੀ ਦਾ ਨਾਂ ਆ। ਬਾਈ ਜੀ ਤੁਸੀਂ ਵੀ ਇੱਕ ਵਾਰੀ ਆਪਣੇ ਮੂੰਹ ਨਾਲ ਬੋਲ ਦਿਓ ਵੀ ਆਪਣਾ ਨਾਮ ਬੋਲ ਦਿਓ ਅਤੇ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ ਜਿਹੜਾ ਤੁਸੀਂ ਚੱਕਦੇ ਹੋ, ਮੰਨ ਲਓ ਤੁਹਾਡੇ ਕੋਲ ਹੁੰਦਾ ਨੰਬਰ। ਠੀਕ ਹੈ ਬਾਈ, ਬਾਈ ਜੀ ਨਾਮ ਮੇਰਾ ਸੰਸਾਰ ਚੰਦ ਹੈ, ਪਿੰਡ ਅਤਲਾ ਕਲਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਮਾਨਸਾ। ਇਹ 11 ਕਿਲੋਮੀਟਰ ਪੈਂਦਾ ਆਪਣਾ ਮਾਨਸਾ ਤੋਂ, ਜਿਵੇਂ ਮਾਨਸਾ ਤੋਂ ਆਈਏ। ਨੰਬਰ ਮੇਰਾ ਕਨੈਕਟ ਨੰਬਰ ਹੈਗਾ 6841-4747-744। 6841-4747-744। ਸੋ ਸੰਸਾਰ ਚੰਦ ਬਾਈ ਜੀ ਦਾ ਨਾਂ ਹੈ। ਸੋ ਜੇ ਜੇ ਕਈ ਵਾਰ ਤੁਸੀਂ ਆਪਣਾ ਮੰਨ ਕੇ ਚੱਲੋ ਭੀਖੀ ਤੋਂ ਧਰੌਦਾ ਨੂੰ ਵੀ ਜਾਂਦੇ ਹੋ ਤਾਂ ਉੱਥੇ ਵੀ ਇਹ ਸਮਾਉਂ ਤੋਂ ਜਾਂ ਇੱਧਰੋਂ ਵੀ ਆ ਜਾਂਦੀ ਹੈ। ਹਾਂ, ਸਮਾਉਂ ਤੋਂ ਵੀ ਸੜਕ ਆ ਜਾਂਦੀ ਆ, ਸਮਾਉਂ ਤੋਂ 7 ਕਿਲੋਮੀਟਰ ਹੈ। ਵੱਡਾ ਅਤਲਾ ਗਾ ਜੇ ਆਪਾਂ ਦੇਖੀਏ, ਜਿਵੇਂ ਕਹਿੰਦੇ ਅਤਲਾ ਕਲਾਂ ਅਤੇ ਅਤਲਾ ਖੁਰਦ, ਇਹ ਅਤਲਾ ਕਲਾਂ ਪਿੰਡ ਆ ਜਾਂ ਵੱਡਾ ਅਤਲਾ ਕਹਿ ਸਕਦੇ ਹਾਂਗੇ। ਸੋ ਬਾਈ ਜੀ ਦਾ ਨੰਬਰ ਤੁਹਾਨੂੰ ਦੱਸ ਹੀ ਦਿੱਤਾ, ਇਹ ਨੰਬਰ 'ਤੇ ਤੁਸੀਂ ਕਰ ਸਕਦੇ ਹੋ ਕੰਟੈਕਟ ਇਹਨਾਂ ਨਾਲ।